ਫਿਲੌਰ ਵਿਖੇ ਸਵਰਗੀ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਬਰਸੀ ਮੌਕੇ ਮੁੱਖ ਮਹਿਮਾਨ SSP ਸ਼੍ਰੀ ਨਰਿੰਦਰ ਭਾਰਗਵ ਜੀ ਪਹੁੰਚੇ। ਪ੍ਰੋਗਰਾਮ ਤੋਂ ਪਹਿਲਾਂ ਹਵਨ ਜੱਗ ਵੀ ਕਰਵਾਇਆ ਗਿਆ। ਅਨਾਥ ਬੱਚਿਆਂ ਨੇ ਸ਼ਰਧਾਂਜਲੀ ਦਿੱਤੀ। 175 ਮਰੀਜ਼ਾਂ ਦੀ ਜਾਂਚ ਕਰਕੇ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। SHO ਪ੍ਰੇਮ ਸਿੰਘ ਵੀ ਇਸ ਮੌਕੇ 'ਤੇ ਪਹੁੰਚੇ। ਫਿਲੌਰ ਤੋਂ ਰਾਜਕੁਮਾਰ ਨੰਗਲ। ਅੱਜ ਅਸੀਂ ਸਾਰੇ ਇੱਥੇ ਸਵਰਗੀ ਹੈ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਪੁੰਨਿਆ ਤਿਥੀ 'ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਇਕੱਠੇ ਹੋਏ ਹਾਂ। ਇਹ ਸ਼ਰਧਾਂਜਲੀ ਉਸ ਮਹਾਨ ਆਤਮਾ ਨੂੰ ਹੈ, ਉਸ ਪਰਿਵਾਰ ਨੂੰ ਹੈ ਜਿਹਨੇ ਅੱਤਵਾਦ ਦੇ ਖਿਲਾਫ ਪੰਜਾਬ ਕੇਸਰੀ ਗਰੁੱਪ ਨੇ ਬੜੀ ਵੱਡੀ ਜੰਗ ਲੜੀ, ਬੜੀਆਂ ਕੁਰਬਾਨੀਆਂ ਦਿੱਤੀਆਂ। ਇਹ ਸ਼ਰਧਾਂਜਲੀ ਉਸ ਗਰੁੱਪ ਨੂੰ, ਉਸ ਪੁੰਨਿਆ ਆਤਮਾ ਨੂੰ ਹੈ। ਉਹਦੇ ਲਈ ਅਸੀਂ ਅੱਜ ਸਾਰੇ ਇੱਥੇ ਇਕੱਠੇ ਹੋਏ। ਇਹਦੇ 'ਚ ਹੀ ਇੱਥੇ ਇੱਕ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ ਤਾਂ ਕਿ ਸਮਾਜ ਉਸ ਫੈਸਿਲਿਟੀ ਤੋਂ ਉਹਨਾਂ ਲੋੜਵੰਦ ਬੰਦਿਆਂ ਤੱਕ ਪਹੁੰਚ ਸਕੇ ਅਤੇ ਉਹਨਾਂ ਲੋੜਵੰਦ ਬੰਦਿਆਂ ਨੂੰ ਮੈਡੀਕਲ ਸਹਾਇਤਾ ਉਪਲਬਧ ਹੋ ਸਕੇ।